तो स्वागत है सबलंग रेडियो 94.7 सारे लिसनर्स दा। अज दे प्रोग्राम च ते जिदा मैं पहला भी कहा सीगा वी साडे नाल कोई गैसट जिहड़े ने जुड़े है ते प्लस गैसट जिहड़े साडे कोल स्टूडियो च पहुंचे ने ICMF जिहड़ा है वह एक इवेंट है जिहदे बारे आपां होर गलबात करांगे ते जसवीर चाल जी ते नाल एक गैसट भी जिहड़े ने अज साडे कोल पहुंचे है जिन्हां दे नाल आपां गलबात करांगे। इहनां दी इंट्रोडक्शन भी पुछांगे भी क्योंकि हर बारी वधिया तो वधिया जिहड़े ने आर्टिस्ट जिहड़े ने इस इवेंट दे विच पहुंचे ते अज भी इस इवेंट दे विच चंगे आर्टिस्ट जिहड़े ने लैके ते जसवीर जी आए ने वैसे क्योंकि सरकार अकैडमी जिहड़ी है काफ़ी लंबे समय तो वधिया काम करती आ रही है। सो पहला जसवीर जी तुहाडा बहुत बहुत स्वागत है जी। थैंक यू वेरी मच राजेश जी, थैंक यू मौका दिता है। बड़े सालों बाद कोविड का जिहड़ा हैंगओवर खत्म हो गया ते हुण दोबारा तो असीं एक्टिव होण जा रहे हैं। बिल्कुल जी, कोविड ने काफ़ी ज़्यादा हिला के रखा जी सारी दुनिया ने ते साडे उत्ते भी हाल तक असर देखने मिलता। वैसे मैं हुण अजकल कल्चर फेस्ट की तैयारी करदा ते कई स्पोंसर्स दे नाल गल करदा। हुण इह नहीं समझ आउंदी वी जिद्दां मैं पहलां जांदा हुंदा सी बिफोर कोविड लोकां नाल मिल के ते स्पोंसर्स ते सारियां गल्लां करदा सीगा जां ड्यूरिंग कोविड जिद्दां आपां काम करदे सी उदां करना ते वह दोनों चीज़ों के इन्ना कन्फ्यूज़ हो जाने जिन्हों कोविड होया वो कहते भी कई दोस्त भी एनर्जी बड़ी लो हो गई तो कोई उम्र का भी तकाया हो जाता हौली हौली कहते बंदे थोड़े बजुर्ग होने शुरू हो जाते। पर उम्र तो तुम माशाल्लाह जवान हो उसकी कोई गल नहीं है जी, पर हाँ वो आदत तीन साल काफ़ी लंबा टाइम होंगे तो वह कुछ आदत चेंज हो जाए तो थोड़ा कन्फ्यूजन तो हो जाता है कि किस तरह डील करिए पब्लिक। बिल्कुल काफ़ी कुछ उतो इलैक्शन जाने तो बाद फिर मेरा एक होर प्रेशर वखरा बन गया कि हुण मैं पोलिटिशियन लोगों को लगन लग पाया भी बन गया वहाँ तो मैं समझदा लगा आंदा भी मैं तो पुराना बंदा ही हाँ जिमें कहते होंगे ना इंशाअल्लाह अगली बार बन जाओगे तो हाँ जी पक्का बन। थैंक यू वेरी मच। बड़ा छोटा मार्जिन सी अराउंड 100 ओनली। हाँ जी, सो इस करके बस। पर चलो वो भी परमात्मा मिलो दा जो तक वो रजा नहीं हैगी ना तो किसी का कुछ नहीं होंगे जी, हर चीज़ का टाइम होंगे इस करके बड़ा वधिया होंगे। ते तुसी क्योंकि काफ़ी लंबे समय तो जिन्हों कहते ना भी सरकार अकैडमी के नाल सेवा करते हो ते सो थोड़ा जिहा इस इवेंट बारे दसो भी ICMF जिहड़ा कदों ते कित्थे ते की कुछ इहदे बारे होएगा जी। हाँ जरूर राजेश जी, जिस तरह जानते ही कैलगरी वासी ज़्यादातर तो जानते हो कि जो नहीं जानते उन्होंने मैं शेयर करा थोड़ी इनफॉर्मेशन कि सर्वकाल एक संस्था हैगी जिहड़ी कि स्पेसिफिकली क्लासीकल म्यूजिक इंडियन क्लासीकल म्यूजिक नू डेडिकेटेड है ते असी पहला प्रोग्राम जिहड़ा ICMF है इंडियन क्लासीकल म्यूजिक फैसटिवल ये कैनेडा च शुरू करवाया सीगा 2016 दे विच। और बड़ा भरवा हुंगारा मिलिया कैलगरी निवासियों का और इंटरनेशनल फोरम का भी ते साडी हिम्मत वधदी हो गई थोड़ी थोड़ी। तो इस तरह पहला असं 2 दिन का प्रोग्राम रखते सी, फिर 2019 च असी 3 दिन का प्रोग्राम किया, डांस सैगमेंट भी जोड़ दिता सी क्योंकि जो म्यूजिक आप जब कहने म्यूजिक दी 3 फॉर्म होंदिया ने वोकल साज आवाज़ ते डांस, वोकल इंस्ट्रूमेंटल ते डांस। सो डांस असी 2019 च जोड़ दिता सीगा और इस बार सारा कुछ देखते हुए सानू लगे कि यस असी इन्ना होर थोड़ा जा जंप लै सकते हैं क्योंकि पब्लिक बहुत चेंज आ गई है देखते देखते दे, पिछले 8-9 साल जिहड़ा मैं देखा है बहुत ज़्यादा रुझान हो गया इस पासे क्लासीकल वाल। तो इस बार 5 दिन का प्रोग्राम रखे, 2 दिन साढ़ा 7-8 एडमिंटन सीगा या है इस वेले भी तो इतने आप 15-16-17 3 दिन का, सो 5 डेज प्रोग्राम बेसिकली इसे रखे है। 2 दिन वोकल दे या म्यूजिक वोकल एंड इंस्ट्रूमेंटल नाल और एक दिन डांस हूँ। एक कुड़ी जी साढ़े अमृतसर तो आई है तो इन्हें भी तो इंट्रोड्यूस करो जी। ये कुड़ी बड़ी प्यारी कुड़ी है जी, नगीना सानू लभ्या है सच सच गल तो ये। सो साडे क्लासीकल म्यूजिक के जो पहले 2 दिन ने एक गल राजेश जी मैं होर दसना चाहूँगा, इस बार जिवें वीमेन एम्पावरमेंट दी गल्लां करते हैं असीं गल्लां ही नहीं करते असीं करके भी दिखाने, वी ट्राई टू वॉक द टॉक जी जी बिल्कुल। तो इस बार सर्वकाल ने सारे जो स्टार आर्टिस्ट ने मैं अज ही वैसे सोचता पाया कुछ मेरे स्पोंसर्स के विचों
ਜਿਹੜੀ ਲੇਡੀਜ਼ ਨੇ ਕੁਇਕਲੀ ਡਿਸੀਜਨ ਮੇਕ ਕਰਕੇ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਓਕੇ ਗੋ ਹੈਡ ਆਪਾਂ ਮਤਲਬ ਤੇਰੇ ਨਾਲ ਆ ਤੇ ਉਹ ਲੇਡੀਜ਼ ਨੇ ਜਿਹੜੀਆਂ ਵੱਡੀਆਂ ਕੋਈ ਸ਼ੱਕ ਨਹੀਂ ਵੈਸੇ ਚੰਗੀਆਂ ਕਈ ਮੇਰੇ ਸਾਥੀ ਬੁਰਾ ਨਾ ਮੰਨਦੇ ਹਨ ਜੇ ਮੈਂ ਮਰਦਾਂ ਦੀ ਕੋਈ ਇਹ ਜੀ ਗੱਲ ਕਰੂੰਗਾ ਤੇ ਪਰ ਇਹ ਤਾਂ ਗੱਲ ਹੈ ਕੋਈ ਮੰਨੇ ਜਾਂ ਨਾ ਮੰਨੇ ਲੇਡੀਜ਼ ਆਰ ਸੁਪੀਰੀਅਰ ਦੇ ਆਰ ਫਾਈਟਿੰਗ ਫੋਰ ਇਕੁਅਲਿਟੀ ਇਕੁਅਲ ਰਾਈਟ ਬਟ ਐਕਚੁਅਲੀ ਇਹ ਸੁਪੀਰੀਅਰ ਰੱਬ ਨੇ ਬਣਾਈ ਚੀਜ਼ ਹੈ ਜੀ ਇਸ ਦੇ ਵਿੱਚ ਆਪਾਂ ਕਹਿਣ ਵਾਲੇ ਕੋਈ ਕੁਛ ਹੁੰਦੇ ਨਹੀਂ ਪਰ ਆਪਾਂ ਰਿਅਲਾਈਜ਼ ਨਹੀਂ ਕਰਦੇ ਜਿਵੇਂ ਸਭ ਜਾਣਦੇ ਹਾਂ ਕਿ ਮੈਨ ਡੋਮੀਨੇਟ ਸੋਸਾਇਟੀ ਹੈ ਉਹ ਗੱਲ ਹੋਰ ਹੈ ਪਰ ਸਰਵਕਾਲ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵਿਮੈਨ ਅੰਪਾਵਰਮੈਂਟ ਦੀ ਅਸੀਂ ਸਿਰਫ ਗੱਲ ਨਾ ਕਰੀਏ ਅਸੀਂ ਕਰਕੇ ਵੀ ਦਿਖਾਈਏ ਸੋ ਸਾਡੇ ਸਭ ਸਟਾਰ ਆਰਟਿਸਟ ਲੇਡੀਜ਼ ਨੇ ਉਹਨਾਂ ਚੋਂ ਇੱਕ ਹੈਗੀ ਹੈ ਬੱਚੀ ਹੈ ਜਿਹੜੀ ਬੈਠੀ ਹੈ ਸਾਡੇ ਕੋਲ ਸੰਸੁਤਾ ਮੰਗੋਤਰਾ ਪਿਆਰ ਨਾਲ ਅਸੀਂ ਇਹਨਾਂ ਨੂੰ ਸੇਨ ਨੂੰ ਵੀ ਕਹਿ ਦਿੰਦੇ ਹਾਂ ਪਰ ਮੈਂ ਸੰਸੁਤਾ ਹੀ ਕਹੂੰਗਾ ਕਿ ਬਾਅਦ 'ਚ ਬੱਚੀ ਗੁੱਸੇ ਨਾ ਹੋ ਜਾਵੇ ਐਂਡ ਸ਼ੀ ਇਜ਼ ਦਾ ਸਟਾਰ ਆਰਟਿਸਟ ਦੂਸਰੇ ਦਿਨ ਇਹਨਾਂ ਦਾ ਪ੍ਰੋਗਰਾਮ ਹੈ ਪਹਿਲਾਂ ਥੋੜ੍ਹਾ ਜਿਹਾ ਇਹਨਾਂ ਦੇ ਇੰਟਰੋਡਕਸ਼ਨ ਤੁਸੀਂ ਕਰੋ ਕੁਛ ਇਹਨਾਂ ਦੇ ਬਾਰੇ ਦੱਸੋਗੇ ਹੋਰ ਕਿ ਜਾਂ ਮੈਂ ਕਿੰਨਾ ਕੁ ਬੋਲਾਂਗਾ ਮੈਂ ਬੱਚੇ ਤਾਂ ਸੁਣਦੇ ਆ ਕਹਿੰਦੇ ਹੁੰਦੇ ਆ ਬੈਟਰ ਟੂ ਲਿਸਨ ਫਰੋਮ ਹੋਰਸ ਮਾਊਥ ਜੀ ਸੇਨੂੰ ਜੀ ਸੇਨੂੰ ਤੁਸੀਂ ਕਹਿੰਦੇ ਤੁਹਾਡਾ ਨਾਮ ਹੈ ਸੇਨ ਮੇਰਾ ਨਿਕਨੇਮ ਸੇਨੂੰ ਹੈ ਬਟ ਮੇਰਾ ਰੀਅਲ ਨੇਮ ਜਿਹੜਾ ਸੇਨ ਸੁਤਾ ਮਨਗੋਤਰਾ ਸੇਨ ਸੁਤਾ ਸੇਨ ਸੁਤਾ ਦਾ ਮੈਂ ਕਹਾਂਗਾ ਇੱਕ ਵਾਰ ਮੀਨਿੰਗ ਵੀ ਤੁਹਾਨੂੰ ਬੇਟਾ ਦੱਸ ਦੇ ਮੀਨਿੰਗ ਵੀ ਕੀ ਹੁੰਦਾ ਬਹੁਤ ਇਹਨੂੰ ਸਭ ਮੇਰੇ ਸਾਥੀਆਂ ਨੂੰ ਮੀਨਿੰਗ ਨਹੀਂ ਪਤਾ ਹੋਏਗਾ ਜੀ ਸੇਨ ਇਹ ਸੰਸਕ੍ਰਿਤ ਦਾ ਨਾਮ ਹੈ ਜੀ ਜੀ ਜੋ ਕਿ ਮੇਰੇ ਗ੍ਰੈਂਡਫਾਦਰ ਨੇ ਰੱਖਿਆ ਸੀਗਾ ਸੇਨ ਹੈ ਕਿਹਾ ਗਿਆ ਰਾਜਾ ਨੂੰ ਔਰ ਸੁਤਾ ਕਿਹਾ ਗਿਆ ਬੇਟੀ ਨੂੰ ਸੋ ਡਾਟਰ ਆਫ ਅ ਕਿੰਗ ਇਹ ਨਾਮ ਦਾ ਮਤਲਬ ਹੈ ਮੇਰੇ ਜਿਵੇਂ ਆਪਾਂ ਆਮੀ ਕਹਿੰਦੇ ਉਹਨੇ ਪ੍ਰਿੰਸੈਸ ਯੈਸ ਸ਼ੀ ਇਜ਼ ਅ ਪ੍ਰਿੰਸੈਸ ਆਫ ਪ੍ਰਿੰਸੈਸ ਪਰ ਆਪਾਂ ਇੰਗਲਿਸ਼ ਚ ਕਿਉਂ ਬੋਲਦੇ ਪਿਆ ਤੇ ਉਹਦੇ ਚ ਕੀ ਕਹਿੰਦੇ ਆ ਹਿੰਦੀ ਚ ਕੀ ਕਹਿੰਦੇ ਆ ਦੇਖੋ ਨਾ ਹਿੰਦੀ ਚ ਹੁਣ ਸੇਨ ਸੁਤਾ ਕਹਿੰਦੇ ਕਿਸੇ ਨੂੰ ਸਮਝ ਨਹੀਂ ਆਉਂਦੀ ਹੁੰਦੀ ਫਿਰ ਉਹਦੇ ਸੰਸਕ੍ਰਿਤ ਚ ਨਾ ਜੀ ਬਟ ਰਾਜਕੁਮਾਰੀ ਕਹਿੰਦੇ ਰਾਜਕੁਮਾਰੀ ਯੈਸ ਤੋ ਤੁਹਾਡਾ ਨਾਮ ਟੈਕਨੀਕਲੀ ਰਾਜਕੁਮਾਰੀ ਹੈ ਜੀ ਵੈਰੀ ਗੁੱਡ ਸੋ ਉਹਨੇ ਸੋਚਿਆ ਵੀ ਰਾਜਕੁਮਾਰੀ ਨਾਂ ਰੱਖ ਕੇ ਤੁਹਾਡਾ ਨਾਂ ਜਿਹੜਾ ਉਹ ਸੈਂਸਤਾ ਰੱਖਿਆ ਜਾਵੇ ਜੀ ਬਿਲਕੁਲ ਵੈਰੀ ਗੁੱਡ ਚਲੋ ਤੇ ਸੈਂਸਤਾ ਤੁਸੀਂ ਕੀ ਕਹਿੰਦੇ ਆ ਪੜ੍ਹੇ ਲਿਖੇ ਵੀ ਬਹੁਤ ਉਹ ਕੰਮ ਵੀ ਬੜਾ ਕੀਤਾ ਕੰਮ ਤਾਂ ਪਤਾ ਨਹੀਂ ਕਿੰਨਾ ਕੀਤਾ ਹੋਏਗਾ ਬਟ ਇਹ ਵੀ ਆਰਟਿਸਟ ਤੁਸੀਂ ਵਧੀਆ ਦੈਟਸ ਵਾਈ ਅੱਜ ਤੁਸੀਂ ਇੱਥੇ ਹੋ ਤੇ ਇੱਥੇ ਪਰਫਾਰਮ ਕਰੋਗੇ ਤੇ ਸਾਰਿਆਂ ਨੂੰ ਹਾਂਜੀ ਤੁਹਾਡੀ ਪਰਫਾਰਮੈਂਸ ਲੋਕ ਸਾਰੇ ਸੁਣਨਗੇ ਤੇ ਰਾਈਟ ਨੋ ਵੀ ਕਿਉਂਕਿ ਫੇਸਬੁੱਕ ਤੇ ਵੀ ਸਾਡੇ ਕੁਛ ਇੱਕ ਦੋਸਤ ਜਿਹੜੇ ਨੇ ਉਹ ਜੁੜੇ ਆ ਉਹ ਵੀ ਤੁਹਾਨੂੰ ਦੇਖ ਰਹੇ ਨੇ ਤੇ ਹੋਪਫੁਲੀ ਤੁਹਾਨੂੰ ਸੁਣਨਗੇ ਵੀ ਜੇ ਤੁਸੀਂ ਤੇ ਥੋੜ੍ਹਾ ਜਿਹਾ ਆਪਣੀ ਗਾਇਕੀ ਬਾਰੇ ਦੱਸੋ ਵੀ ਤੁਸੀਂ ਗਵਾਲੀਅਰ ਨੂੰ ਬਿਲੋਂਗ ਨਹੀਂ ਕਰਦੇ ਰਹਿੰਦੇ ਤੁਸੀਂ ਅੰਮ੍ਰਿਤਸਰ ਹੋ ਤੇ ਗਵਾਲੀਅਰ ਦਾ ਘਰਾਣਾ ਕਿੱਦਾਂ ਹੋ ਗਿਆ ਗਵਾਲੀਅਰ ਘਰਾਣਾ ਸਭ ਤੋਂ ਪਹਿਲੇ ਤਾਂ ਮੈਂ ਆਪਣੇ ਮਿਊਜ਼ਿਕ ਦੀ ਜਰਨੀ ਆਪਣੀ ਦੱਸਣੀ ਚਾਹਾਂਗੀ ਮੇਰੇ ਘਰ ਦੇ ਵਿੱਚ ਹੀ ਸੰਗੀਤ ਦਾ ਮਾਹੌਲ ਸੀਗਾ ਘਰ ਦੇ ਵਿੱਚ ਸੰਗੀਤ ਦਾ ਮਾਹੌਲ ਦਾਦਾ ਜੀ ਤੋਂ ਸ਼ੁਰੂ ਹੋਇਆ ਉਹਨਾਂ ਨੇ ਸਾਰਾ ਮਤਲਬ ਪ੍ਰੋਫੈਸਰ ਸੀਗੇ ਸਰੂਪ ਰਾਣੀ ਗਵਰਨਮੈਂਟ ਕਾਲਜ ਵੁਮੈਨਸ ਅੰਮ੍ਰਿਤਸਰ ਦੇ ਵਿੱਚ ਅਤੇ ਉਹਨਾਂ ਤੋਂ ਹੀ ਪਾਪਾ ਨੂੰ ਮਤਲਬ ਮਿਊਜ਼ਿਕ ਦਾ ਸ਼ੌਂਕ ਪਿਆ ਉਸ ਤੋਂ ਬਾਅਦ ਫਿਰ ਮੈਂ ਮਤਲਬ ਆਪਣੀ ਫੈਮਿਲੀ ਦੇ ਵਿੱਚ ਫਸਟ ਚਾਈਲਡ ਪਾਪਾ ਵੀ ਦਾ ਮਤਲਬ ਆਰਟਿਸਟ ਨੇ ਜੀ ਬਟ ਉਹ ਪ੍ਰੋਫੈਸ਼ਨਲੀ ਇਸ ਫੀਲਡ ਦੇ ਵਿੱਚ ਨਹੀਂ ਨੇ ਮਤਲਬ ਬਟ ਉਹ ਉਹਨਾਂ ਦੀ ਹੌਬੀ ਹੈ ਵੈਸੇ ਬਹੁਤ ਅੱਛਾ ਗਾਉਂਦੇ ਨੇ ਠੀਕ ਹੈ ਜੀ ਵੈਰੀ ਗੁੱਡ ਕਿਉਂਕਿ ਤੁਸੀਂ ਇਹਦਾ ਮਤਲਬ ਮਿਊਜ਼ੀਕਲ ਫੈਮਿਲੀ ਹੋ ਗਈ ਸੀ ਮਿਊਜ਼ੀਕਲ ਫੈਮਿਲੀ ਤੋਂ ਬਿਲੋਂਗ ਕਰਦੇ ਮੈਂ ਇੱਕ ਸੀਰੀਅਲ ਇੱਕ ਵਾਰੀ ਜਦੋਂ ਕਿਉਂਕਿ ਕੋਵਿਡ ਦੇ ਡਿਊਰਿੰਗ ਲੋਕ ਘਰਾਂ 'ਚ ਬੈਠ ਕੇ ਨਾ ਦੇਖਦੇ ਸੀ ਕਾਫੀ ਤੇ ਨੈਟਫਲਿਕਸ 'ਤੇ ਇੱਕ ਸੀਰੀਅਲ ਚੱਲਦਾ ਜੀ ਉਹ ਵੀ ਘਰਾਂ ਦੇ ਹਾਂ ਉਹ ਵੀ ਬੜਾ ਵਧੀਆ ਸੀਰੀਅਲ ਸੀਗਾ ਅਤੇ ਉਹ ਮੈਂ ਦੇਖਿਆ ਮੈਨੂੰ ਥੋੜ੍ਹਾ ਥੋੜ੍ਹਾ ਯਾਦ ਹੈ ਵੀ ਕਿਸ ਤਰ੍ਹਾਂ ਉੱਥੇ ਕਹਿੰਦੇ ਉਹ ਨਸ਼ੀਰਉਦੀਨ ਸ਼ਾਹ ਮੇਰਾ ਅੱਜ ਤੋਂ ਇੱਦਾਂ ਕਰਦੇ ਆ ਕਿ ਵੀ ਜਦੋਂ ਜਿਹੜੇ ਆ ਫਿਲਮੀ ਗਾਣੇ ਹੁੰਦੇ ਆ ਇਹ ਤਾਂ ਜਸਟ ਲਾਈਕ ਉਹਨੂੰ ਪਸੰਦ ਹੀ ਨਹੀਂ ਕਰਦੇ ਹੈ ਨਾ ਕਿਉਂਕਿ ਇਹ ਜਿਹੜੇ ਹੁੰਦੇ ਨੇ ਇੱਦਾਂ ਮੇਰੇ ਵੈਸੇ ਇੱਕ ਦੋਸਤ ਵੀ ਸੀਗੇ ਇੰਡੀਆ 'ਚ ਉਹ ਡਾਇਰੈਕਟਰ ਸੀਗੇ ਲਾਈਟ ਐਂਡ ਸਾਊਂਡ ਜਿਹੜਾ ਹੁੰਦਾ ਨਾ ਉਹਦੇ ਇੰਡੀਆ ਦੇ ਅਤੇ ਉਹਨਾਂ ਨੇ ਵੱਡੇ ਵੱਡੇ ਸ਼ੋਅ ਕਰਨੇ ਜਿੱਦਾਂ ਪਟਿਆਲੇ ਪੋਲੋ ਗਰਾਊਂਡ 'ਚ ਕੀਤਾ ਜਾਂ ਇੱਦਾਂ ਕੀਤਾ ਉਹ ਪੁਰਾਣੇ ਜ਼ਮਾਨੇ ਪੂਰੇ ਦੇ ਪੂਰੇ ਨਾਟਕ ਹੀ ਹੁੰਦੇ ਆ ਉਹ ਅਤੇ ਉਹਨਾਂ ਕੋਲ ਵੀ ਜਿਹੜੇ ਸੋਲੋ ਪਰਫੋਰਮਰ ਹੁੰਦੇ ਸੀਗੇ ਜਿਹੜੇ ਜਾਂ ਬੰਸੂਰੀ ਦੇ ਇੱਕ ਅਤੇ ਉਹਨਾਂ ਨੇ ਇੱਕ ਇੱਕ ਕਰਕੇ ਮੈਨੂੰ ਕਹਿਣਾ ਵੀ ਜਦੋਂ ਸਾਰਾ ਕੁਛ ਸ਼ੋਅ ਖਤਮ ਹੋ ਜਾਂਦੇ ਆ ਅਤੇ ਫਿਰ ਕਹਿਣਾ ਵੀ ਆਪਾਂ ਹੁਣ ਮਹਿਫਲ ਲਾਉਂਦੇ ਹੁੰਦੇ ਹਾਂ ਆਪਣੀ ਅਤੇ ਮੈਂ ਹੁਣ ਕਹਿੰਦਾ ਕੋਈ ਕਿਉਂਕਿ ਬੰਦੇ ਹੁੰਦਾ ਬੋਲੀਵੁੱਡ ਦਾ ਕਹਿੰਦੇ ਨਾ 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 ਬੋਲੀਵੁੱਡ ਆਪਾਂ ਆਪਣੇ ਆਪਣੇ ਗਾਣੇ ਸੁਣਾਉਣੇ ਆ ਅਤੇ ਆਈ ਥਿੰਕ ਵੀ ਤੁਹਾਡੇ ਕੋਲ ਵੀ ਸਾਰਾ ਉਹੀ ਖਜ਼ਾਨਾ ਹੈ ਜੀ ਕਲਾਸੀਕਲ ਮੇਰਾ ਮੇਨ ਜਿਹੜਾ ਇੱਕ ਗਾਇਕੀ ਦਾ ਇੱਕ ਜਾਨਰ ਹੈ ਉਹ ਮੇਰਾ ਕਲਾਸੀਕਲ ਹੀ ਮਿਊਜ਼ਿਕ ਹੀ ਹੈ ਜੀ ਤੇ ਵੈਰੀ ਗੁੱਡ ਤੇ ਤੁਸੀਂ ਪਰ ਇੰਜੀਨੀਅਰ ਕਿਉਂ ਬਣ ਗਏ ਫਿਰ ਕਲਾਸੀਕਲ ਚ ਕਿਉਂ ਨਹੀਂ ਗਏ ਮੇਰੇ ਫਾਦਰ ਇਹ ਸਮਝਦੇ ਸੀਗੇ ਕਿ ਇੱਕ ਟੈਕਨੀਕਲ ਐਜੂਕੇਸ਼ਨ ਦਾ ਹੋਣਾ ਜ਼ਰੂਰੀ ਹੈ ਬਹੁਤ ਜ਼ਿਆਦਾ ਮਿਊਜ਼ਿਕ ਜਾਂ ਤਾਂ ਬੰਦਾ ਇੱਕ ਬਹੁਤ ਅੱਛਾ ਇੱਕ ਆਰਟਿਸਟ ਬਣੇ ਜੀ ਤਾਂ ਫਿਰ ਹੈ
बट एक टेक्निकल एजुकेशन का होना भी बहुत ज़्यादा जरूरी है कि क्योंकि रोजी रोटी भी जरूरी चाहिए कि जरा कि प्रोफेशनल बंदा एस्टैब्लिश हो पाए तो फिर ही साढ़े सारे दे अंदर गुण कोई हो रही ने पर घर दे ने क्योंकि वो जे हालात नु देखदे ने जस जी भी जेड़े ने वो भी इंजीनियर ने मैं भी इंजीनियर हाँ इदा साढ़े होर भी बड़े इंजीनियर ने बट मेरी वाइफ जिदा कई ऐसे ने जेड़े वाकई इंजीनियर ने तो इंजीनियरिंग की जॉब करना चाहते हैं उन्होंने मन भी लगता है इन्होंने तो चलो की अपनी जॉब बट कई ऐसे दोस्त जो प्रोग्राम सुनते हैं वो इदा भी सिर्फ इस गल करके उन्होंने इंजीनियरिंग की भी आप जिंदगी दे अपनी फाइनैशियली थोड़ा सिक्योर करिए तो पेरेंट्स कोई चाहते नहीं भी वो इदा ना कि मेरे ख्याल से एक राजेश जी बहुत अच्छा एक कंट्रास्ट बनता है जिमें कहते हैं ना ब्लैक एंड वाइट और समथिंग कंट्रास्ट ऑपोजिट पोल्स अट्रैक्ट ईच अदर तो जिहड़े तुसीं बहुत बहुत देखे होने इंजीनियर दूसरे फील्ड दे विच बहुत कामयाब होए ने मेरे ख्याल च इस यही है कि वह जो इन्नी वो काइंड ऑफ लोग कहते बोरिंग स्टडीज करते रहते हैं तो उस तो बाद उन्होंने कुछ होर चाहिए एंटरटेनमेंट एंड दे गो इन अदर फील्ड एंड दैन दे शो देयर एबिलिटीज जी साढ़े मैं आप दिल तो डिफरेंट तरह के हाँ पर हालात ने मारे ने सू इंजीनियरिंग करा नहीं नहीं हालात ने मारे नहीं मैं अपने प्रोफेशन बहुत पसंद किया है बहुत कुछ दिता है मेरे प्रोफेशन ने मैं पर यह है कि उदो 99 के चक्कर च पे रहे हूँ जो मैं शायरी शुरू की रिटायर रिटायर होके उदो होंगे कि उस वे करियर च अपने प्रमोशन करो ये करो वो करो बट जेडे लोकी डीप इनटू इंजीनियरिंग हुण मेरे किन्ने दोस्त ने ओ कोई मैकेनिकल कोई केमिकल कोई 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 ते ओ काम कोई आईटी दे करी जांदे आ कोई कुछ करी जांदे आ डिफरेंट डिफरेंट रिसर्च हांजी जो तुम चंगा लगता भी जरा सुन के लिसनर कह भी मैं प्रोग्राम ICMF का जरा ना उत्थे जाना ही आना एक कुड़ी की लाइव सिंगिंग देखनी जाके भी किस तरह की गाँधी है तो उन्होंने सुन के आप ठीक है जो अकॉर्डिंग ही करेंगे तो जो तुम ठीक लगता वो तुम सू गा के थोड़ा जहा सुनाओ अंकिता जोशी जी ने ये दो सेकंड डे आर्टिस्ट ने पहले दिन अपने गौरी पठारे जी पहले भी आ चुके साडे प्रोग्राम च मेरे ख्याल 17 च आए सी शायद इफ आई एम राइट संगीता नंदी जी जेड़े ने नाल वो दोनों वोकल उन्होंने पहले दिन है बहुत
ਬਹੁਤ ਵਧੀਆ ਤੁਸੀਂ ਗਾਇਆ ਆਈ ਹੋਪ ਵੀ ਤੁਹਾਨੂੰ ਪਤਾ ਹੋਵੇਗਾ ਵੀ ਤੁਸੀਂ ਬਹੁਤ ਵਧੀਆ ਗਾਉਂਦੇ ਹੋ ਇਹਨਾਂ ਨੂੰ ਪਤਾ ਹੋਵੇ ਨਾ ਹੋਵੇ ਪਰ ਬਾਕੀ ਜਿਹੜੇ ਸੁਣਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਇਹ ਵਧੀਆ ਗਾਉਂਦੇ ਨੇ ਬਹੁਤ ਵਧੀਆ ਥੈਂਕ ਯੂ ਤੁਸੀਂ ਇੱਥੇ ਆ ਕੇ ਤੇ ਸਾਡੇ ਲੋਕਲ ਜਿਹੜੇ ਕੈਲਗੇਰੀਅਨਸ ਨੇ ਉਹਨਾਂ ਨੂੰ ਆਪਣੀ ਮਿਊਜ਼ਿਕ ਸੁਣਾਓਗੇ ਸਿੰਗਿੰਗ ਦੇ ਨਾਲ ਉਹ ਆਪਣਾ ਇੰਜੋਏ ਕਰਨਗੇ ਉਹਨਾਂ ਨੂੰ ਪਤਾ ਲੱਗੇਗਾ ਵੀ ਕਲਾਸਿਕਲ ਸਿੰਗਿੰਗ ਕੀ ਚੀਜ਼ ਹੁੰਦੀ ਹੈ ਤੇ ਤੁਸੀਂ ਸੁਣਦੇ ਹੋ ਰਾਜੇਸ਼ ਜੀ ਬੇਸਿਕਲੀ ਸਰਵਕਲ ਦਾ ਜਿਹੜਾ ਮੋਟੋ ਹੈ ਨਾ ਜਿਹੜਾ ਸਾਡਾ ਇਹ ਹੈਗਾ ਅਸੀਂ ਪ੍ਰਮੋਟ ਕਰਨਾ ਹੈ ਕਲਾਸਿਕਲ ਮਿਊਜ਼ਿਕ ਨੂੰ ਪ੍ਰਮੋਟ ਕਰਦੇ ਹਾਂ ਉਹਨੂੰ ਪ੍ਰਜ਼ਰਵ ਵੀ ਕਰਦੇ ਹਾਂ ਪ੍ਰਮੋਟ ਵੀ ਕਰਦੇ ਹਾਂ ਪ੍ਰਮੋਟ ਕਰਨ ਦੀ ਜੇ ਗੱਲ ਕਰੋ ਨਾ ਤਾਂ ਯੰਗਰ ਜਨਰੇਸ਼ਨ ਜਦ ਤੱਕ ਨਹੀਂ ਜੁੜੇਗੀ ਅੱਗੇ ਵਧੇਗੀ ਨਹੀਂ ਚੀਜ਼ ਜੀ ਬਿਲਕੁਲ ਇਸੇ ਕਰਕੇ ਸਰਵਕਲ ਦੇ ਸਟੇਜ ਤੇ ਹਮੇਸ਼ਾ ਸਟਾਲਵਰਟਸ ਲਿਆਉਂਦੇ ਅਸੀਂ ਜਿਹੜੇ ਵਰਲਡ ਨੋਨ ਨੇ ਉਹਦੇ ਨਾਲ ਇੱਕ ਜਾਂ ਦੋ ਬਡਿੰਗ ਆਰਟਿਸਟ ਜਿਹੜੇ ਨੇ ਸ਼ੀ ਇਜ਼ ਦ ਬਡਿੰਗ ਆਰਟਿਸਟ ਔਰ ਇਹ ਬੜੇ ਇਹਨਾਂ ਲਈ ਉਹਦੀ ਪ੍ਰਾਈਡ ਦੀ ਗੱਲ ਹੁੰਦੀ ਹੈ ਕਿ ਇਹਨਾਂ ਨੂੰ ਆਪਣੇ ਆਪ 'ਤੇ ਉਹ ਕੌਨਫੀਡੈਂਸ ਆਉਂਦਾ ਹੈ ਕਿ ਜਦ ਅਸੀਂ ਸਟੇਜ ਸ਼ੇਅਰ ਕਰ ਰਹੇ ਹਾਂ ਕਲਾਸਵਨ ਆਰਟਿਸਟ ਨਾਲ ਜਿਹੜਾ ਵਰਲਡ ਫੇਮਸ ਹੈ ਅਤੇ ਬੱਚਿਆਂ 'ਚ ਉਹ ਆਉਂਦੇ ਆ ਉਹਨਾਂ ਨੂੰ ਦੇਖ ਕੇ ਅੱਗੇ ਹੋਰ ਜਨਰੇਸ਼ਨ ਬਹੁਤ ਕੁਛ ਸਿੱਖਦੀ ਹੈ ਡੈਫੀਨੇਟਲੀ ਅਤੇ ਆਪਾਂ ਹੋਰ ਤੁਹਾਡੇ ਕੋਲ ਸੁਣੀਏ ਕੁਛ ਜੀ ਬਿਲਕੁਲ ਜ਼ਰੂਰ ਥੋੜ੍ਹਾ ਬਹੁਤਾ ਕੁਛ ਨਾ ਕੁਛ ਕਿਉਂਕਿ ਜਿਹੜੀ ਸਿੰਗਿੰਗ ਹੈ ਉਹ ਵੀ ਨਾਲ ਚਲਦੀ ਰਹਿਣੀ ਚਾਹੀਦੀ ਸਮਾਂ ਕਿੰਨਾ ਬਚਿਆ ਸਾਡੇ ਕੋਲ 8 ਵਜੇ ਤੱਕ ਦਾ ਸਮਾਂ ਹੈ ਮਿਊਜ਼ਿਕ ਹੈ ਜਿਹਦੇ ਵੋਕਲ ਪਾਰਟ ਔਰ ਨਾਲ ਇੰਸਟਰੂਮੈਂਟ ਔਰ ਤੀਸਰੇ ਦਿਨ ਸਾਡਾ ਡਾਂਸ ਦਾ ਹੈਗਾ ਬੀ ਐੱਮ ਓ ਥੀਏਟਰ YMCA ਰੋਕੀ ਰਿਜ ਦੇ ਉਹ 4 ਵਜੇ ਸ਼ੁਰੂ ਕਰ ਦੇਣਾ ਅਤੇ ਡਾਂਸ ਦੇ ਪ੍ਰੋਗਰਾਮ ਇਸੇ ਕਰਕੇ ਰਾਜੇਸ਼ ਜੀ ਤਾਂ ਪਹੁੰਚਣਗੇ ਆਪਣੇ ਯਾਰਾਂ ਦੋਸਤਾਂ ਨੂੰ ਲੈ ਕੇ ਇਸੇ ਕਰਕੇ ਨੇੜੇ ਰੱਖਿਆ ਜ਼ਰੂਰ ਆਵਾਂਗੇ ਆਪਾਂ ਵੀ ਪਾਰਟੀਸਪੇਟ ਕਰਾਂਗੇ ਪਾਰਟੀਸਪੇਟ ਮੀਨਸ ਐਜ਼ ਅ ਮੀਡੀਆ ਜੋ ਵੀ ਆਪਾਂ ਬਿਲਕੁਲ ਤੁਸੀਂ ਸਾਡੇ ਸਪੌਂਸਰਾਂ 'ਚੋਂ ਜੀ ਬਿਲਕੁਲ ਔਰ ਤੁਹਾਡੀ ਸਪੋਰਟ ਚਾਹੀਦੀ ਹੈ ਤੁਹਾਡੀ ਸਪੋਰਟ ਕਰਕੇ ਤਾਂ ਅੱਜ ਅਸੀਂ ਇੱਥੇ ਬੈਠੇ ਹਾਂ ਅਤੇ ਆਪਣੇ ਸਾਥੀਆਂ ਨਾਲ ਗੱਲ ਕਰ ਰਹੇ ਹਾਂ ਕੈਲਗਰੀ ਯੂਨੀਵਰਸਿਟੀਆਂ ਨਾਲ ਬਿਲਕੁਲ ਜੀ ਜਿਹੜਾ ਸਾਡੇ ਕਮਿਊਨਿਟੀ ਦਾ ਇੱਕ ਕਲਚਰ ਦਾ ਜਿਹਨੂੰ ਕਹਿੰਦੇ ਨਾ ਵੀ ਇਹ ਹਿੱਸਾ ਹੈ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹੋ ਜਿਹੀ ਚੀਜ਼ਾਂ ਨੂੰ ਪ੍ਰਮੋਟ ਕਰੀਏ ਜਿਹੜੀਆਂ ਸਾਡੇ ਸਾਰਿਆਂ ਵਾਸਤੇ। ਤੇ ਜੀ ਤੇ ਆਪਣਾ ਜਾਜ਼ੀ ਹੋਰ ਕੁਛ ਤੁਸੀਂ ਇਵੈਂਟ ਦੇ ਬਾਰੇ ਦੱਸਣਾ ਚਾਹੋ ਜਾਂ ਕੋਈ ਸੁਣਾਉਣਾ ਚਾਹੋ ਕੁਛ? ਇਵੈਂਟ ਦੇ ਬਾਰੇ ਮੇਨ ਚੀਜ਼ ਮੈਂ ਇਹ ਦੱਸਾਂਗਾ ਕਿ ਟਿਕਟ ਸੇਲ ਤੇ ਹੈਗੇ ਨੇ, ਆਲਰੇਡੀ ਚੱਲ ਰਹੇ ਨੇ, ਸੇਲ ਸ਼ੁਰੂ ਹੋ ਚੁੱਕੀ ਹੈ। ਟਿਕਟ ਲਈ ਤੁਸੀਂ 2 ਨੰਬਰ ਕੰਟੈਕਟ ਕਰ ਸਕਦੇ ਹੋ, 403-701-1760 403-701-1760 या 403-467-6090 403-467-6090 ये 2 ਨੰਬਰ ਤੇ ਕੰਟੈਕਟ ਕਰ ਲਓ, ਜਾਂ ਤੁਸੀਂ ਸਰਬਕਾਲ ਦੇ ਫੇਸਬੁੱਕ ਪੇਜ ਤੇ ਚਲੇ ਜਾਓ, ਸਾਰੀ ਇਨਫੋਰਮੇਸ਼ਨ ਮਿਲੂ। ਸਰਬਕਾਲ ਟੀਵੀ ਦੇ ਨਾਂ ਤੇ ਵੀ ਸਾਡਾ ਫੇਸਬੁੱਕ ਪੇਜ ਹੈਗਾ, ਉੱਥੇ ਚਲੇ ਜਾਓ ਜਾਂ ਸਾਡੀ ਵੈਬਸਾਈਟ ਤੇ ਚਲੇ ਜਾਓ sarbakal.com। ਹਰ ਇਨਫੋਰਮੇਸ਼ਨ ਉੱਥੇ ਮਿਲ ਜਾਏਗੀ। ਕੋਈ ਇਨਫੋਰਮੇਸ਼ਨ ਜੇ ਤੁਹਾਨੂੰ ਲੱਗਦਾ ਕਿ ਹੋਰ ਚਾਹੀਦੀ ਹੈ, ਈਮੇਲ ਕਰ ਸਕਦੇ ਹੋ sarbakal.music, ਬੜਾ ਸੌਖਾ ਹੈ ਯਾਦ ਰੱਖਣਾ, sarbakal.music@gmail.com, ਨਹੀਂ ਤਾਂ ਫੋਨ ਨੰਬਰ। ਕਿਸੇ ਤਰ੍ਹਾਂ ਦਾ ਵੀ ਮਿਊਜ਼ਿਕ ਸਿੱਖਣਾ ਚਾਹੁੰਦੇ ਹੋ, ਚਾਹੇ ਕੋਈ ਵੀ ਜਾਨਰ ਦਾ ਹੈ, ਕਲਾਸੀਕਲ ਹੈ, ਸੈਮੀ ਕਲਾਸੀਕਲ ਹੈ, ਤਾਂ ਤੁਸੀਂ sarbakal ਮਿਊਜ਼ਿਕ ਅਕੈਡਮੀ ਦੇ ਨਾਲ ਕੰਟੈਕਟ ਕਰ ਸਕਦੇ ਹੋ। ਜੀ ਵੈਰੀ ਨਾਈਸ ਜੀ, ਬੱਚਿਆਂ ਨੂੰ ਸਿਖਾਉਣ ਵਾਸਤੇ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਤੁਸੀਂ ਹੁਣ ਰੇਡੀਓ 'ਤੇ ਆਏ ਹੋ, ਬੜੇ ਦਿਨ ਹੋ ਗਏ, ਮੈਨੂੰ ਪਤਾ ਵੀ ਆਪਾਂ ਨਹੀਂ ਪ੍ਰੋਗਰਾਮ ਬੰਦੇ ਬੰਦੇ ਰਹੀ ਜਾਂਦਾ ਸੀ, ਅਤੇ ਹੋਰ ਕੋਈ ਤੁਹਾਡੇ ਮਨ 'ਚ ਕੋਈ ਗੱਲਬਾਤ ਹੋਵੇ ਤੁਸੀਂ ਕਹਿਣਾ ਚਾਹੋ? ਨਹੀਂ, ਥੈਂਕ ਯੂ ਸੋ ਮੱਚ, ਤੁਸੀਂ ਮੌਕਾ ਦਿੱਤਾ ਅੱਜ ਇੱਥੇ ਤੁਹਾਡੇ ਨਾਲ ਗੱਲਬਾਤ ਕਰਨ ਦਾ। ਔਰ ਜਿੰਨੇ ਵੀ ਲੋਕ ਸੁਣ ਰਹੇ ਨੇ ਉਹਨਾਂ ਨੂੰ ਮੈਂ ਇਹ ਕਹਿਣਾ ਚਾਹਾਂਗੀ ਕਿ ਬਹੁਤ ਅੱਛਾ ਇੱਕ ਇਵੈਂਟ ਹੋਣ ਜਾ ਰਿਹਾ sarbakal ਵੱਲੋਂ, ਬਹੁਤ ਅੱਛਾ, ਅੱਛੇ ਅੱਛੇ ਆਰਟਿਸਟ ਆ ਰਹੇ ਨੇ, ਪਰਫੋਰਮ ਕਰ ਰਹੇ ਨੇ, ਤਾਂ ਉਹ ਜ਼ਰੂਰ ਆਉਣ ਔਰ ਕਲਾਸੀਕਲ ਮਿਊਜ਼ਿਕ ਨੂੰ ਸੁਣਨ ਵੀ ਔਰ ਪ੍ਰਮੋਟ ਵੀ ਕਰਨ। ਥੈਂਕ ਯੂ ਵੈਰੀ ਮੱਚ, ਬਹੁਤ ਮਿਹਰਬਾਨੀ ਤੁਸੀਂ ਆਏ ਹੋ। ਥੈਂਕ ਯੂ ਸਰ, ਤੇ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੇ sarbakal ਅਕੈਡਮੀ ਦਾ, ਕਿਉਂਕਿ ਤੁਸੀਂ ਸਾਰੇ ਹਰਜੀਤ ਜੀ ਅਤੇ ਤੁਹਾਡੀ ਸਾਰੀ ਟੀਮ ਜਿਹੜੇ ਨੇ, ਕਿਉਂਕਿ ਕਾਫੀ ਮਿਹਨਤ ਕਰਨ ਤੋਂ ਬਾਅਦ ਇਹੋ ਜਿਹੇ ਪ੍ਰੋਗਰਾਮ ਕਾਮਯਾਬ ਹੋ ਪਾਉਂਦੇ ਆ, ਅਤੇ ਹੁਣ ਉਹ ਇੱਕ ਜਿਹਨੂੰ ਕਹਿੰਦੇ ਲਾਈਨ 'ਤੇ ਪੈ ਚੁੱਕੇ ਨੇ, ਲੀ 'ਤੇ ਪੈ ਗਏ ਆ, ਅਤੇ ਅੱਗੇ ਦੀ ਅੱਗੇ ਪਰਮਾਤਮਾ ਤੁਹਾਡੇ ਪ੍ਰੋਗਰਾਮ ਜਿਹੜੇ ਨੇ ਹੋਰ ਚੜ੍ਹਦੀ ਕਲਾ 'ਚ ਰੱਖੇ। ਥੈਂਕ ਯੂ ਵੈਰੀ ਮੱਚ, ਸਾਨੂੰ ਕੈਲਗਰੀ ਨੂੰ ਵਧੀਆ ਐਲਬਰਟਾ ਨੂੰ ਜਿਹੜੇ ਆ ਆਉਣ ਵਾਲੇ ਟਾਈਮ 'ਚ ਤੁਸੀਂ ਕੈਨੇਡਾ ਵਾਈਡ ਵੀ ਇਹ ਪ੍ਰੋਗਰਾਮ ਜਿਹੜੇ। ਸਾਨੂੰ ਇਹ ਖੁਸ਼ੀ ਹੈ ਰਾਜੇਸ਼ ਜੀ ਕਿ ਅਸੀਂ ਸ਼ੁਰੂ ਕੀਤਾ ਸੀ, ਨੈਚੁਰਲੀ ਬੜੀਆਂ ਰੁਕਾਵਟਾਂ ਆਉਂਦੀਆਂ ਨੇ, ਬੜਾ ਕੁਛ ਔਖਾ ਟਾਈਮ ਆਉਂਦਾ ਹੈ, ਪਰ ਹੌਲੀ ਹੌਲੀ ਇਹ ਹੋਇਆ ਕਿ ਹੁਣ ਸਾਡੀ ਚੈਰੀਟੇਬਲ ਔਰਗਨਾਈਜੇਸ਼ਨ ਬਣ ਚੁੱਕੀ ਹੈ, ਜਿਹੜੇ ਕੋਈ ਸਪੋਂਸਰ ਕਰਦੇ ਆ ਸਾਨੂੰ, ਕੋਈ ਡੋਨੇਸ਼ਨ ਦਿੰਦੇ ਆ, ਉਹਨਾਂ ਨੂੰ ਟੈਕਸ ਬੈਨੀਫਿਟ ਵਗੈਰਾ ਸਭ ਮਿਲਦੇ ਆ। ਔਰ ਇਸ ਵੇਲੇ ICMF ਜਿਹੜਾ ਸਾਡਾ ਪ੍ਰੋਗਰਾਮ ਹੈਗਾ, ਮਤਲਬ ਇਹ ਵਰਲਡ ਮੈਪ 'ਤੇ ਕੈਲਗਰੀ ਨੂੰ ਲੈ ਚੁੱਕਿਆ ਹੈ, ਦੁਨੀਆ ਜਾਣਦੀ ਹੈ। ਮਿਊਜ਼ਿਕ ਦਾ ਵਾਲਾ ਜਿਹੜਾ ਵੀ ਕੋਈ ਮਿਊਜ਼ਿਕ 'ਚ ਥੋੜ੍ਹਾ ਬਹੁਤ ਵੀ ਸ਼ੌਕ ਰੱਖਦਾ ਕਲਾਸੀਕਲ ਮਿਊਜ਼ਿਕ, ਦੇ ਨੋ ਵੈਰੀ ਵੈਲ ਕਿ sarbakal ਵੀ ਕੋਈ ਸੰਸਥਾ ਹੈਗੀ ਹੈ ਕੈਨੇਡਾ ਦੇ ਵਿੱਚ ਜਿਹੜੀ ICMF ਕਰਦੀ ਹੈ ਹਰ ਸਾਲ, ਹਮੇਸ਼ਾ ਮਿਡ ਸਪਟੰਬਰ 'ਚ ਹੁੰਦਾ ਹੈ। ਸੋ ਬਹੁਤ ਪ੍ਰਮੋਸ਼ਨ ਮਿਲਿਆ, ਬੜੀ ਸਾਨੂੰ ਉਤਸ਼ਾਹ ਮਿਲਿਆ ਹੈਗਾ, ਸਾਰਿਆਂ ਦਾ ਪਿਆਰ ਜੋ ਮਿਲਿਆ ਸਾਨੂੰ ਕੈਲਗਰੀ ਵਾਸੀਆਂ ਦਾ। ਸੋ ਵੀ ਆਰ ਰੀਅਲੀ ਥੈਂਕਫੁਲ ਟੂ ਐਵਰੀਬਡੀ, ਬੇਸਿਕਲੀ ਜਿਹੜੇ ਸਾਡੇ ਪ੍ਰੋਗਰਾਮ 'ਚ ਆਉਂਦੇ ਨੇ ਉਹਨਾਂ ਦਾ ਵੀ, ਜਿਹੜੇ ਨਹੀਂ ਆਉਂਦੇ ਉਹਨਾਂ ਦਾ ਵੀ, ਕਿਉਂਕਿ ਜੇ ਨਹੀਂ ਆਉਂਦੇ ਤਾਂ ਉਹ ਸਾਨੂੰ ਫੇਸਬੁੱਕ 'ਤੇ ਹੋਰ ਜਗ੍ਹਾ 'ਤੇ ਸੁਣ ਲੈਂਦੇ ਨੇ। ਸੋ ਸਭ ਦਾ ਥੈਂਕ ਯੂ ਵੈਰੀ ਮੱਚ ਕਿ ਸਾਨੂੰ ਤੁਸੀਂ ਬਰਦਾਸ਼ਤ ਕਰਦੇ ਹੋ, ਸਾਡੇ ਨਾਲ ਹੱਥ ਮਿਲਾ ਕੇ ਚੱਲਦੇ ਵੀ ਹੋ। ਬਿਲਕੁਲ ਜੀ, ਥੈਂਕ ਯੂ ਵੈਰੀ ਮੱਚ, ਤੁਹਾਡਾ ਵੀ ਬੜਾ ਸਹਿਯੋਗ ਹੈਗਾ ਜੀ ਸਬਰੰਗ ਰੇਡੀਓ, ਕਈ ਸਾਲਾਂ ਤੋਂ ਤੁਸੀਂ ਸਾਡੇ ਨਾਲ ਹੋ। ਥੈਂਕ ਯੂ ਵੈਰੀ ਮੱਚ ਰਾਜੇਸ਼ ਜੀ, ਥੈਂਕ ਯੂ ਵੈਰੀ ਮੱਚ ਅਜੀਤ ਜੀ ਹਾਂ ਅਜੀਤ ਜੀ ਤਾਂ ਮੈਨੂੰ 8 ਸਾਲ ਹੋ ਗਏ, ਪਤਾ ਨਹੀਂ 8-9 ਸਾਲ ਹੋ ਗਏ ਜਦ ਤੋਂ ਸ਼ੁਰੂ ਕੀਤਾ ਸਾਰਾ। ਮੈਂ ਅਜੀਤ ਜੀ, ਮੈਂ ਆਪਾਂ ਤਾਂ ਉਸ ਤੋਂ ਵੀ ਪਹਿਲਾਂ ਦੇ ਕਰਦੇ ਹਾਂ, ਮਿਲਦੇ ਹਾਂ, ਬਟ ਇਹ ਹੈ ਵੀ ਨਹੀਂ, ਥੈਂਕ ਯੂ ਵੈਰੀ ਮੱਚ ਤੁਹਾਡੇ ਦੋਨਾਂ ਦਾ ਵੀ ਅੱਜ ਆਉਣ ਵਾਸਤੇ ਪ੍ਰੋਗਰਾਮ 'ਚ, ਅਤੇ ਇਸ ਤੋਂ ਇਲਾਵਾ ਸ਼ਹੀਦ ਹੋਣ ਅਤੇ ਬਾਕੀ ਤੁਹਾਡੀ ਸਾਰੀ ਟੀਮ ਦਾ। ਸੋ ਸਾਰੇ ਦੋਸਤਾਂ ਵਾਸਤੇ ਜੀ ਇਹ ਪ੍ਰੋਗਰਾਮ ਬਹੁਤ ਵਧੀਆ, ਅਤੇ ਜ਼ਰੂਰ ਇੰਜੋਏ ਕਰਿਓ ਜਾ ਕੇ। ਅਤੇ ਉਸ ਤੋਂ ਇਲਾਵਾ ਤੁਹਾਨੂੰ ਦੱਸਦਾ ਮੈਂ, ਕਲਚਰ ਫੈਸਟ ਜਿਹੜਾ ਉਹ 1 ਅਕਤੂਬਰ ਨੂੰ ਆਪਾਂ ਕਰਨ ਜਾ ਰਹੇ ਹਾਂ, ਜਿਹੜਾ ਕਿ ਜੈਨਸਿਸ ਸੈਂਟਰ ਦੇ ਵਿੱਚ ਹੋਏਗਾ। ਮਲਟੀ ਕਲਚਰ ਐਕਟੀਵਿਟੀਜ਼ ਹੋਣਗੀਆਂ, ਵੱਖਰੀ ਵੱਖਰੀ ਤਰ੍ਹਾਂ ਦੇ ਜਿਹੜੇ ਪਰਫੋਰਮਰ ਉਹਦੇ 'ਚ ਹੋਣਗੇ, ਆਲਮੋਸਟ 250-250 ਪਰਫੋਰਮਰ ਜਿਹੜੇ ਜੀ ਬੱਚੇ ਵੱਡੇ ਹੁੰਦੇ ਉਹਦੇ 'ਚ, ਅਤੇ ਵਲੰਟੀਅਰ 'ਤੇ ਮਿਲਾ ਕੇ 300 ਦੇ ਲਾਗੇ ਪਹੁੰਚ ਜਾਂਦੇ ਹਾਂ ਆਪਾਂ, ਅਤੇ ਬਾਕੀ ਜਿਹੜੇ ਦੇਖਣ ਵਾਲੇ ਹੁੰਦੇ ਨੇ ਉਹ ਤੁਸੀਂ ਆਪ ਦੇਖਿਓ ਆ ਕਿੰਨੇ ਹੁੰਦੇ ਆ।
क्योंकि वैरायटी बहुत है और यंग जनरेशन बहुत के पार्टिसिपेट कर दी है, तो वैरायटी चाहिए है क्योंकि म्यूजिक और ये चीजें कल्चर है, बहुत बड़ी विरासत है, ये कई रंग ने और उस कल्चर फेस्ट ਦੇ ਵਿੱਚ ਤੁਹਾਨੂੰ ਕਈ ਰੰਗ ਮਿਲਣਗੇ ਜੀ। ਸਾਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੋਣਾ ਚਾਹੀਦਾ ਵੀ ਇਹ ਵੱਖਰੇ ਡਾਇਵਰਸ ਕਲਚਰਸ ਨੂੰ ਲਿਆ ਕੇ ਤੇ ਆਪਾਂ ਆਪਣਾ ਭਾਈਚਾਰੇ ਦਾ ਬੰਦਾ ਕਹਿ ਲਓ ਵੀ ਪੰਜਾਬੀ ਜੀ ਤੇ ਉਹ ਕਰਦਾ ਜਿਹਦੇ 'ਚ ਬਾਕੀ ਕਲਚਰ ਵਾਲੇ ਵੀ ਪਾਰਟਿਸਪੇਟ ਕਰਦੇ ਆ ਤੇ ਇੱਕ ਵਧੀਆ ਸ਼ੋਅ ਹੁੰਦਾ। ਤੇ ਇਸ ਤੋਂ ਵੱਡੀ ਗੱਲ ਇਹ ਹੈ ਕਿ ਵੀ ਪਰਮਾਤਮਾ ਨੇ ਹੱਦ ਤੱਕ ਆਪਾਂ ਨੂੰ ਹਿੰਮਤ ਬਖਸ਼ੀ ਹੈ ਵੀ ਆਪਾਂ ਇਹ ਪ੍ਰੋਗਰਾਮ ਫ੍ਰੀ ਐਂਟਰੀ ਕਰਦੇ ਹਾਂ, ਐਡੇ ਵੱਡੇ ਸ਼ੋਅ ਹੁੰਦਾ, ਬਹੁਤ ਵਧੀਆ ਚੀਜ਼। ਤੇ ਸਾਰੇ ਜਿਹਨੇ ਜਿਹੜੇ ਨੇ ਉਹ ਸਪੌਂਸਰ ਜਿੰਨਾ ਕੁ ਸਹਿਯੋਗ ਕਰਦੇ ਨੇ ਤੇ ਬਾਕੀ ਜੋ ਵੀ ਤੁਸੀਂ ਆਪੇ ਹੀ ਰਲ ਮਿਲ ਕੇ ਸਪੋਰਟ ਕਰ ਦਿੰਦੇ ਉਹਦੇ ਨਾਲ ਪ੍ਰੋਗਰਾਮ ਹੋ ਜਾਂਦੇ। ਤੇ ਉੱਥੇ ਇਕੱਲਾ ਪ੍ਰੋਗਰਾਮ ਹੀ ਨਹੀਂ ਹੁੰਦਾ ਜਿੱਦਾਂ ਬਾਕੀ ਪ੍ਰਾਈਜ਼ ਦੇ ਗਿਫਟ ਜੇ ਕੁਛ ਜੋ ਸਪੌਂਸਰ ਆਪਣੇ ਮਨ ਦੇ ਨਾਲ ਲੈ ਕੇ ਆਉਂਦੇ ਆ ਤੇ ਉਹ ਵੀ ਕੱਢਦੇ ਆ ਤੇ ਲੱਕੀ ਡੋਜ਼ ਵੀ ਕਾਫੀ ਨਿਕਲ ਆਉਂਦੇ ਆ। ਸੋ culturefest.ca ਵੈਬਸਾਈਟ ਤੇ ਵਿਜ਼ਿਟ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਕਿਸੇ ਵੀ ਤਰੀਕੇ ਜੇ ਤੁਸੀਂ ਗੱਲਬਾਤ ਕਰਨਾ ਚਾਹੋ 4034400203 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਬਰਮ ਰੇਡੀਓ ਦੇ ਪ੍ਰੋਗਰਾਮ ਜਿਹੜੇ ਨੇ ਉਹ ਮੰਡੇ ਟਿਊਜ਼ਡੇ ਥਰਸਡੇ ਫਰਾਈਡੇ 7-8 ਤੇ ਸੰਡੇ 1 ਵਜੇ ਤੋਂ ਲੈ ਕੇ 5 ਵਜੇ ਤੱਕ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ। ਵਧੀਆ ਵੈਬਸਾਈਟ ਬਣਾਉਣਾ ਚਾਹੁੰਦੇ ਤਾਂ iwebguide.ca ਤੇ ਵਿਜ਼ਿਟ ਕਰਕੇ ਦੇਖੋ ਕਿੰਨੀਆਂ ਵਧੀਆ ਤੇ ਖੂਬਸੂਰਤ ਵੈਬਸਾਈਟ ਬਣੀਆਂ ਨੇ ਆਪਣੇ ਬਿਜ਼ਨਸ ਵਾਸਤੇ ਵੀ ਵਧੀਆ ਜੀ ਵੈਬਸਾਈਟ ਬਣਾ ਲਓ। ਤੇ ਹੁਣ 15-16-17 ਤਰੀਕ ਆ ਰਿਹਾ ਜੀ ਤੇ ਥੋੜ੍ਹੇ ਕੁ ਦਿਨ ਰਹਿ ਗਏ ਨੇ, ਅਗਲਾ ਵੀਕਐਂਡ ਹੀ ਆਲਮੋਸਟ ਤੇ ਉਹਦੇ 'ਚ ਤੁਸੀਂ ਜ਼ਰੂਰ ਦੀਆਂ ਟਿਕਟਾਂ ਵੀ ਬਾਏ ਕਰ ਸਕਦੇ ਹੋ ਅਤੇ ਨਾਲ ਦੀ ਨਾਲ ਉੱਥੇ ਪਹੁੰਚ ਕੇ ਪ੍ਰੋਗਰਾਮ ਨੂੰ ਵੀ ਇੰਜੋਏ ਕਰ ਸਕਦੇ ਹੋ। ਬਿਲਕੁਲ ਜੀ। ਅਤੇ ਜਾਂਦੇ ਜਾਂਦੇ ਇੱਕ ਹਲਕਾ ਜਿਹਾ ਗਾਣਾ ਸੁਣਾ ਦਿੰਦੇ ਹਾਂ ਅਤੇ ਫਿਰ ਆਪਾਂ ਚੱਲਦੇ ਹਾਂ ਜੀ। ਸੋ ਥੈਂਕ ਯੂ ਵੈਰੀ ਮੱਚ, ਬਹੁਤ ਬਹੁਤ ਮਿਹਰਬਾਨੀ ਤੁਹਾਡਾ ਪ੍ਰੋਗਰਾਮ ਸੁਣਨ। ਥੈਂਕ ਯੂ ਸਾਥੀਓ, ਥੈਂਕ ਯੂ ਸਭ ਆਵਾਜ਼ ਦੀ ਦੁਨੀਆ ਦੇ ਵੈਰੀ ਮੱਚ ਫੇਸਬੁੱਕ 'ਤੇ ਜੁੜਨ ਵਾਲੇ।